स्वागत है दोस्तों मेरे यूट्यूब चैनल विक्की पिजन क्लब। लो जी दोस्तों, अज आप अपनी मेन जोड़ी का शौक करा रहे हैं जी। आ जड़ा पिछे बैठा है जी चीना जहा एक कबूतर आई काली चुंझ वाला, तो आ डखे वाली कबूतरी है भाई। कबूतर के पैर च डखे आ, कबूतरी के पैर च भी डखे है जी। हलो जी, ये अपना जोड़ा जी, मेन जोड़ा लाया जी आप जरा। तो आज आप पहला कबूतर का शौक कराव, फिर तुम आप कबूतरी का ही शौक करावे जी। लो जी दोस्तों, हलो कबूतर की हाइट देखो जी कि जी, कबूतरी की हाइट भी देख लो कि जी। आज पहले आप कबूतर का शौक कराई जी, तो फिर आप कबूतरी का शौक करावे जी। लो भीर जी, आज शौक करो पहला कबूतर का शौक करो जी। आ कबूतर है जी, तो आ कबूतर की अख है जी, आलो जी चिट्टी अख है जी, आलो जी तो चुंझ की काली आ, हल्के हल्के दाग है जी। तो आलो जी आए पंजे जी, डखे आए हुए पंजे, तो आ पूछ है जी ये, आदा पला जी एक साइड का, कबूतर कट के रखे जी आप जोड़े लाया हुआ। आलो आ भी पला देख लो, यदा बड़ा तकड़ा पला भाई ये, तो आदि पूछ है जी आलो, ठीक है। तो आदि दूजी साइड की अख देख लो जी, ठीक है जी, आदि अख है जी। तो यह कबूतर का जोड़ा ना आप पहला कबूतरी ने तोड़ लिया सी, साल हो गया सी जोड़ा तोड़े ने। पहला आप एक बच्चा कढ़ाया से, एक वो बच्चा अपने को बहुत ज़्यादा उड़िया सी जी, तो कबूतरी ना थोड़ी जी ढिली हो गई सी। तो फिर आप जोड़ा नहीं लाया जी, यदा जोड़ा तोड़ के ना दूजी कबूतरी ने लाया सीगा। तो जेड़े इन्हें कालिया अखा के बच्चे कढ़ता सी ना भाई, बच्चे तुर जाते थे, तो जोड़ा चिट्टी अखा का बच्चा कढ़ता सीगा वो बच्चा बहुत उड़ता सीगा जी। अपने को हुण इस टाइम एक बच्चा हैगा, तो कबूतरी वो जी सी पहला वाली इन्ना लगी जी, हूँ आप लाई सी जी वो सेल करती जी आप, क्योंकि बच्चे उन्होंने बड़े कौड़े निकलते थे जी। तो हूँ आप दोबारा जोड़ा लाया जी, इन्होंने अंडे रखे थे जी, तो अंडे ना खराब हो गए जी, तो हूँ फिर कबूतरी अंडे रखने वाली है थोड़े दिन तक, तो फिर तुम बच्चों का शौक करावे। तो यह जरा कबूतर है जी, ये अपने उस्ताद को गिफ्ट आया जी आप, उस्ताद ने गिफ्ट दिता जी। तो यह कबूतर अपना बाजी भी उड़िया है कबूतर आई वाला, तो यह कबूतर जोड़ा आया से अपने उस्ताद जगरावा तो किसी बंद ने गिफ्ट दिता से जी, तो उस्ताद जी ने अपन गिफ्ट किया वाला कबूतर, तो नाल इन्हें कबूतरी गिफ्ट की सी। तो जी वो कबूतरी सी उन्हें बच्चे बड़े कौड़े निकलते थे जी, ये काली अखा का बच्चा भाई जिदन ने पहले दिन ही उड़ना उन्हें पहले दिन ही भज जाता सगा। तो जोड़ा चिट्टिया अखा के बच्चे आप दो कढ़ाए थे वो कबूतरी, तो दोनों ने बड़ी परवाह दी अपने कोठे से, यानी शाम शाम तक की परवाह दी है। तो वो एक बच्चा अपने को ना मर गया सीगा बीमारी, तो हूँ एक बच्चा अपने को हैगा वो, तो हूँ स्टार्ट किया जी उड़ाना, तो रुकया आया काफ़ी देर तो हम फिर स्टार्ट किया जी, घंटा डेढ़ घंटा उड़ता हूँ इस टाइम, हौली हौली परवाह बधाऊगा अपनी, शाम तक आप उड़ाया हो जी। तो जोड़ा कबूतर है हूँ आ कबूतरी ना ला के रिजल्ट देखा जी, क्योंकि पहले एक बार बच्चा कढ़िया सी इन्होंने, रिजल्ट बड़ा चंगा सीगा जी। तो हूँ फिर आप जोड़ा लाया जी, कबूतरी का साल बाद जोड़ा लाया जी आप, तो हूँ आप कबूतरी दिखाने जी, तो कबूतरी का भी शौक कराने जी आप, तो नाले कमेंट करके दस्यो मेरा जोड़ा किदा लगे जी, नाले मेरे चैनल विक्की पिजन क्लब में सबसक्राइब कर लो, ता जो कि आने वाली वीडियो की नोटिफिकेशन तुम्हें मिलती रहे। आयो तुम हम आप कबूतरी का शौक कराने जी। लो दोस्तों, आ कबूतरी का शौक करो जी, तो आ कबूतरी की अख है जी, तो आ दूजी साइड की अख है जी, तो आदा पला भाई आलो, ठीक है जी, ये भी आप कट्टी हुई है जी जोड़े वास्ते, आलो तो आदि पूछ है जी आलो, तो आए पंजे डखे देखो जी ये पैर के, आलो जी आ गे 11 जे लिखे 11 लिखे जी, ये छला बाई जे बाई को आप लिया कबूतरी बाई दी है। तो आ कबूतरी की तुम आप हिस्टरी भी दस दें भाई, एक कबूतर लिया जी आप भाई सेल करने वास्ते मानसा एरिया बच्चों की, तो उत्थे वीरे ने एक आ कबूतरी दी आपको कली कबूतरी, तो बाई मैनू कहता बाई ने मैनू कहा भी सी कहता जो कबूतरी रखनी हुई तो रख ली उड़ती अपने, कहता फुल है पर कबूतरी कहना देन मैं तां लगा वा कि अपने नाल दी टैंकी ते बहिंदी, कहता दूजे कबूतर खराब कर दिए जी।
ਤੇ ਆਪਾਂ ਚਲੋ ਕਬੂਤਰੀ ਲਿਆਂਦੇ ਸਾਰੇ ਆਪਾਂ, ਅਤੇ ਆਪਾਂ ਲਿੱਤੀ ਸੀ 250 ਰੁਪਏ ਦੀ ਬਾਈਕ ਨੂੰ। ਅਤੇ ਆਪਾਂ ਜਦੋਂ ਮੈਂ ਕਬੂਤਰੀ ਲਿਆਂਦੀ ਨਾ, ਆਪਣੇ ਕੋਲ 2 ਮਹੀਨੇ ਦਾ ਕਬੂਤਰੀ ਇੱਦੀ ਫਿਰਦੀ ਰਹੀ, ਮੈਂ ਦਿੱਤੀ ਨਹੀਂ ਪਾਈ ਇਹ ਕਿਸੇ ਨੂੰ, ਮੈਨੂੰ ਸੋਹਣੀ ਬੜੀ ਲੱਗਦੀ ਸੀਗੀ। ਅਤੇ ਇਹਦਾ ਨਾਮ ਆਪਾਂ ਰੱਖਿਆ ਜੀ ਬੁੱਢੀ। ਅਤੇ ਬੁੱਢੀ ਕਿਉਂ ਰੱਖਿਆ ਤੁਹਾਨੂੰ ਮੈਂ ਦੱਸਦਾ ਜੀ। ਅਤੇ ਇਹ 2 ਮਹੀਨੇ 'ਚ ਨਾ ਪਹਿਲੀ ਵਾਰੀ ਮੈਂ ਜਾ 68 ਰੁਪਏ ਬਾਹਰ ਕੱਢੀ ਹੈ ਜੀ। ਇਹਨੇ ਮੇਰੇ ਕੋਠੇ 'ਤੇ 2 ਕੁ ਮਿੰਟ ਹੀ ਦਾਣਾ ਖਾਧਾ ਨਾ ਪਾਈ ਇਹ, 2 ਮਿੰਟ ਦਾ ਦਾਣਾ ਖਾਣਾ ਤਾਂ ਡਰ ਕੇ ਉੱਡ ਖੜੀ ਪਾਈ ਇਹ ਲੈ ਸੀਗੀ। ਅਤੇ ਜਿਉਂ ਉੜੀ ਹੈ ਜੀ, ਅਤੇ ਤੁਸੀਂ ਵਿਸ਼ਵਾਸ ਨਹੀਂ ਕਰੋਗੇ, ਇੱਕ 3 ਦਿਨਾਂ ਬਾਅਦ ਮੇਰੇ ਘਰ ਵਾਪਸ ਆ ਗਈ। ਪਰ ਆਉਂਦੀ ਇਹ ਨਾਲ ਸਾਡੇ ਚੁਬਾਰਾ ਜੀ, ਉਹਦੀ ਟੈਂਕੀ 'ਤੇ ਬਹਿ ਕੇ ਆਉਂਦੀ ਹੈ ਜੀ। ਇਹ ਬਹਿੰਦੀ ਚਿੱਟੀ ਟੈਂਕੀ ਦੇ ਉੱਤੇ ਜੀ, ਸਾਡੇ ਚੁਬਾਰੇ ਨਾਲ ਚਿੱਟੀ ਟੈਂਕੀ ਉੱਥੇ ਬਹਿੰਦੀ ਹੈ ਜੀ। ਅਤੇ ਇਹ ਕਬੂਤਰੀ ਆਪਾਂ ਘਰ 7 ਤੋਂ 7 ਉਡਾਈ ਆ, ਪਰ ਬਹਿੰਦੀ ਆ ਕੇ ਸ਼ਾਮ ਨੂੰ ਟੈਂਕੀ 'ਤੇ ਆ ਜੀ। ਅਤੇ ਆਪਾਂ 2 ਮਹੀਨੇ ਲਗਾਤਾਰ ਕਬੂਤਰੀ ਉਡਾਈ ਜੀ, ਸ਼ਾਮ ਦੇ 7 ਹੀ ਕਰ, ਸਵੇਰੇ 7 ਵਜੇ ਉੱਡਦੀ ਜੀ, ਸ਼ਾਮੀ 7 ਵਜੇ ਬਹਿੰਦੀ ਸੀ। 7 ਤੋਂ 7 ਦਾ ਟਾਈਮ ਸੀ, 7:45, 7:45 ਇਸ ਟਾਈਮ ਦੇ ਵਿੱਚ ਆ ਕੇ ਬਹਿੰਦੀ ਸੀਗੀ। ਪੂਰੀ ਖਾਲੀ ਹੋ ਗਈ, ਆ ਕੇ ਦਾਣਾ ਖਾਣਾ ਇਹਨੇ। ਅਤੇ ਇਹ ਕਬੂਤਰੀ ਆਪਣੇ ਕੋਲ ਬਿਮਾਰ ਹੋ ਗਈ ਸੀ, ਫਿਰ ਮੈਂ ਉਡਾਈ ਨਹੀਂ ਕਬੂਤਰੀ ਇਹ, ਫਿਰ ਮੈਂ ਰੋਕ ਲਈ ਸੀ। ਮੈਂ ਕਿਹਾ, ਅਤੇ ਉਸਤਾਦ ਜੀ ਨੇ ਕਿਹਾ ਸੀ, ਕਹਿੰਦਾ ਰੋਕ ਲੈ, ਅਤੇ ਇਹਦੇ ਬੱਚੇ ਬੁੱਚੇ ਕਢਾਈ। ਬੱਚੇ ਆਪਾਂ ਕਢਾਏ ਨਹੀਂ ਭਾਈ, ਪਤਾ ਕੀ ਗੱਲ ਹੈ, ਇਹ ਕਬੂਤਰੀ ਨੇ ਕਿੰਨੀ ਵਾਰੀ ਆਪਾਂ ਆਂਡੇ ਕਢਾਏ ਆ ਜੀ, 5-6 ਵਾਰੀ। ਇਹ ਆਂਡੇ ਕੱਚੇ ਲਾਉਂਦੀ ਜੀ। ਇੱਕ ਵਾਰੀ ਇਹਨੇ ਆਂਡਾ ਪੱਕਾ ਲਾਇਆ ਸੀਗਾ ਜੀ, ਉਹਦੇ ਵਿੱਚੋਂ ਇੱਕ ਬੱਚਾ ਕਢਾਇਆ ਸੀ ਜੋ ਅਸੀਂ ਕਬੂਤਰ ਨਾਲ ਲਾ ਕੇ, ਅਤੇ ਉਹ ਬੱਚਾ ਆਪਣੇ ਕੋਲ ਬਹੁਤ ਉੱਡਿਆ ਸੀਗਾ ਜੀ, ਅਤੇ ਉਹ ਵੀ ਆਪਣੇ ਕੋਲ ਰਾਤ ਰਹਿ ਗਿਆ। ਅਤੇ ਪਤਾ ਨਹੀਂ ਹੁਣ ਬਿੱਲੀ ਬੁੱਲੀ ਹੱਥ ਲੱਗ ਗਿਆ ਜਾਂ ਕਿਸੇ ਨੇ ਫੜ ਫੁੜ ਲਿਆ ਰਾਤ ਨੂੰ, ਅਤੇ ਮੁੜ ਕੇ ਬੱਚਾ ਵਾਪਸ ਆਇਆ ਨਹੀਂ ਆਪਣੇ ਜੀ। ਅਤੇ ਉਸਤਾਦ ਜੀ ਨੇ ਫਿਰ ਉਹ ਕਬੂਤਰ ਨਾਲ, ਹੁਣ ਆਪਾਂ ਫਿਰ ਕਬੂਤਰੀ ਇਹ ਦੁਬਾਰਾ ਮਿਲ ਲਈ ਹੈ ਜੀ। ਅਤੇ ਆਹ ਹੁਣ ਆਪਾਂ ਇਹਦੇ ਨਾਲ ਬੱਚੇ ਕਢਾਵਾਂਗੇ, ਹੁਣ ਬੱਚੇ ਦਿਖਾਵਾਂਗੇ। ਅਤੇ ਕਬੂਤਰੀ ਬਹੁਤ ਜ਼ਿਆਦਾ ਸਿਆਣੀ ਹੈ ਜੀ, ਬਹੁਤ ਜ਼ਿਆਦਾ ਸਿਆਣੀ ਹੈ, ਬਹੁਤ ਜ਼ਿਆਦਾ ਇਹਦਾ ਦਿਮਾਗ ਹੈ ਜੀ ਕਬੂਤਰੀ ਦਾ। ਅਤੇ ਦੇਖ ਲਓ ਜੀ, ਘਰੋਂ ਉੜੀ ਸੀ ਇਹਨੇ, ਪਰ ਇੱਕ ਗੱਲ ਹੈ ਕਿ ਜਦੋਂ ਪਹਿਲੇ ਦਿਨ ਉੜੀ ਹੈ ਜੀ, ਇਹਨੇ ਆਪਣੀ ਘਰ ਨਹੀਂ ਛੱਡਿਆ ਜੀ, ਥੋੜ੍ਹੀ ਜਿਹੀ ਉੱਥੇ ਏਰੀਏ 'ਚ ਘੁੰਮਦੀ ਰਹੀ ਆਪਣੇ। ਅਤੇ ਮੈਨੂੰ ਵੀ ਨਹੀਂ ਪਤਾ ਲੱਗਿਆ ਜੀ ਕਬੂਤਰੀ ਨੇ, ਇੱਕ ਦਿਨ ਇਹਨੇ ਟੈਂਕੀ 'ਤੇ ਕੱਟੀ, ਮੈਨੂੰ ਨਹੀਂ ਪਤਾ ਲੱਗਿਆ ਜੀ, ਕਿਉਂਕਿ ਮੈਂ ਕਬੂਤਰ ਉੜੀ, ਮੈਂ ਕਿਹਾ ਚੱਲ ਪੇ ਇਹ ਕਿਹੜਾ ਆਖਰੇ ਆਉਣੀ ਆ, ਅਤੇ ਮੈਂ ਕੰਮ 'ਤੇ ਚਲਾ ਗਿਆ। ਅਤੇ ਅਗਲੇ ਦਿਨ ਮੇਰਾ ਦੋਸਤ ਆਇਆ, ਕਹਿੰਦਾ ਤੇਰੇ ਨਾ ਨਾਲ ਦੇ ਚੁਬਾਰੇ ਦੇ ਨਾ, ਕਹਿੰਦਾ ਕਬੂਤਰ ਬਹਿੰਦਾ ਵਾ, ਅਤੇ ਮੈਂ ਕਿਹਾ ਕਿਤੇ ਮਜ਼ਾਕ ਕਰਦਾ ਵਾ। ਅਤੇ ਅਗਲੇ ਦਿਨ ਵੀ ਮੈਂ ਕੰਮ 'ਤੇ ਚਲਾ ਗਿਆ, ਅਤੇ ਉਸ ਤੋਂ ਅਗਲੇ ਦਿਨ ਮੈਂ ਛੁੱਟੀ ਕੀਤੀ ਹੋਈ ਸੀਗੀ। ਅਤੇ ਮੈਨੂੰ ਕਹਿੰਦਾ ਤੇਰੇ ਨਾਲ ਦੇ ਚੁਬਾਰੇ 'ਤੇ ਕਬੂਤਰੀ ਬਹਿੰਦੀ ਹੈ ਸ਼ਾਮ ਨੂੰ, ਮੈਂ ਕਿਹਾ ਕੋਈ ਗੱਲ ਨਹੀਂ ਦੇਖ ਲੈਂਦੇ ਜੀ। ਅਤੇ ਜਿੱਦਾਂ ਮੈਂ ਦੇਖਣ ਗਿਆ ਕਬੂਤਰੀ ਨੂੰ, ਅਤੇ ਕਬੂਤਰੀ ਨਿਕਲੀ ਆਪਣੀ ਹੋਈ ਆਵਲੀ, ਅਤੇ ਮੈਂ ਕਬੂਤਰ ਖੋਲ੍ਹੇ, ਅਤੇ ਕਬੂਤਰ ਦਿਖਾਏ, ਅਤੇ ਸ਼ਾਮ ਨੂੰ ਥੱਲੇ ਉਤਰੇ ਜੀ ਆਪਣੀ, ਥੱਲੇ ਉਤਰਿਆ ਜੀ। ਅਤੇ ਫਿਰ ਮੈਂ 2 ਕੁ ਦਿਨ ਰੋਕ ਲਈ, ਮੈਂ ਕਿਹਾ ਕਾਫੀ ਦਿਨ 2-3 ਦਿਨ ਉਹ ਤਾਂ ਭੁੱਖੀ ਉੱਡਦੀ ਰਹੀ, ਫਿਰ ਮੈਂ ਰੋਕ ਕੇ 3-4 ਦਿਨ ਮੈਂ ਉਡਾ ਦਿੱਤੀ। ਇਹਨੇ ਸ਼ਾਮ ਨੂੰ 6:45 ਆ ਕੇ ਟੈਂਕੀ 'ਤੇ ਬੈਠੀ, ਟੈਂਕੀ ਤੋਂ 2 ਮਿੰਟ ਹੀ ਬੈਠੀ ਜੀ, ਨਾਲ ਹੀ ਫਿਰ ਥੱਲੇ ਉਤਰੇ ਜੀ। ਉਸ ਤੋਂ ਬਾਅਦ ਇਹਨੇ ਬਸ ਟੈਂਕੀ 'ਤੇ ਬਹਿਣਾ, ਸ਼ਾਮ ਸਵੇਰੇ ਉੜਨਾ, ਟੈਂਕੀ 'ਤੇ ਬਹਿਣਾ ਸ਼ਾਮ ਨੂੰ ਘਰੇ। ਅਤੇ ਫਿਰ ਵਿੱਚ ਕਬੂਤਰੀ ਢਿੱਲੀ ਹੋ ਗਈ, ਫਿਰ ਮੈਂ ਰੋਕ ਲਈ, ਫਿਰ ਉਸਤਾਦ ਜੀ ਕਹਿੰਦੇ ਨਹੀਂ ਇਹਨੂੰ ਰੋਕ ਲੈ, ਬੱਚੇ ਬੁੱਚੇ ਕਢਾਈ। ਅਤੇ ਹੁਣ ਇਹਦੇ ਇਲਾਜ ਵੀ ਕੀਤਾ ਜੀ, ਪੱਕੇ ਪੁੱਕੇ ਆਂਡੇ ਵਧੀਆ ਲਾਉਣ ਲੱਗ ਗਏ ਜੀ, ਐਤਕੀ ਆਂਡੇ ਲਾਏ ਸੀਗੇ, ਆਂਡੇ ਖਰਾਬ ਹੋ ਗਏ ਆਪਣੇ ਕੋਲੋਂ। ਅਤੇ ਕੋਈ ਗੱਲ ਨਹੀਂ, ਫਿਰ ਆਂਡੇ ਦੇ ਦਾਂਗੇ, ਮਸ਼ੀਨ ਆਪਣੀ ਹੋਈ ਹੈ, ਜਿੰਨੀ ਵਾਰੀ ਮਰਜ਼ੀ ਚਲਾ ਲਓ, ਹੁਣ ਆਂਡੇ ਦਊਗੀ, ਬੱਚੇ ਬੁੱਚੇ ਕਢਾਵਾਂਗੇ, ਫਿਰ ਦਿਖਾਵਾਂਗੇ ਚਲੋ। ਅਤੇ ਆਪਾਂ ਧੰਨਵਾਦ ਕਰਦੇ ਹਾਂ ਬਾਈ ਦਾ ਜਿਹਨੇ ਕਬੂਤਰੀ ਦਿੱਤੀ ਆਪਾਂ ਨੂੰ, ਅਤੇ ਬਹੁਤ ਜ਼ਿਆਦਾ ਚੰਗੀ ਆ। ਅਤੇ ਬਾਈ ਦੇ ਕੋਲ ਬਾਕੀ ਕਬੂਤਰ ਵਧੀਆ ਹੋਣੇ ਆ ਜੀ, ਅਤੇ ਕਬੂਤਰੀ ਉਹਨੇ ਆਪਾਂ ਨੂੰ ਕਹਿ ਕੇ ਦਿੱਤੀ ਸੀ ਕਿ ਬਹੁਤ ਚੰਗੀ ਕਬੂਤਰੀ ਦਿੱਤੀ ਆ ਜੀ। ਅਤੇ ਜੇ ਆਪਣੀ ਬਾਈ ਵੀਡੀਓ ਦੇਖਦਾ ਆ ਤਾਂ ਬਾਈ ਨੂੰ ਪਤਾ ਲੱਗ ਜੂਗਾ ਜੀ, ਅਤੇ ਆ ਲੈ ਬਾਈ ਤੇਰਾ ਛੱਲਾ ਪਾਇਆ ਦੇਖ ਲੈ, ਜੇ ਲਿਖਿਆ ਜੇ ਨਾ ਲਿਖੇ 11 ਨੰਬਰ ਜੋੜਾ ਜੀ, ਉਹਦੀ ਪੱਠੀ ਆ ਜੀ ਇਹ ਵਾਲੀ। ਅਤੇ ਜੇ ਕਦੀ ਫੋਨ ਹੋਇਆ ਤਾਂ ਬਾਈ ਕਰਕੇ ਦੇਖ ਲਈ, ਆਪਣੇ ਕੋਲ ਬਾਈ ਨੰਬਰ ਤਾਂ ਨਹੀਂ ਹੋਣਾ ਹੈਗਾ, ਅਤੇ ਆਪਾਂ ਨੰਬਰ ਦੱਸ ਦਾਂਗੇ, ਅਤੇ ਬਾਈ ਕੰਟੈਕਟ ਕਰ ਸਕਦਾ ਆਪਣੇ ਨਾਲ। ਅਤੇ ਬਾਈ ਦਾ ਧੰਨਵਾਦ ਆਪਣਾ ਕਬੂਤਰੀ ਦੇਣ ਦਾ। ਅਤੇ ਨਾਲੇ ਤੁਸੀਂ ਮੇਰੇ ਚੈਨਲ ਵਿੱਕੀ ਪਿਜਨ ਕਲੱਬ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਅਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ ਅਗਲੇ ਜੋੜੇ ਨਾਲ। ਧੰਨਵਾਦ।